ਸ਼ੂਗਰ ਨਾਲੋਂ ਹੈ ਜ਼ਿਆਦਾ ਮਿੱਠਾ, ਇਸ ਲਈ ਹੈ ਬੈਨੀਫਿਸ਼ੀਅਲ। ਕਰ ਲਓ ਸੈਗ ਦੇਸੀ ਨੂੰ ਸਬਸਕ੍ਰਾਈਬ ਅਤੇ ਚਲੋ ਦੱਸ ਦਿਆਂ ਬੈਨੀਫਿਟ ਆਫ ਹਨੀ। ਵੇਟ ਲੂਜ਼ ਕਰਨਾ ਚਾਹੁੰਦੇ ਹੋ ਤਾਂ ਹਨੀ ਬਹੁਤ ਇਫੈਕਟਿਵ ਹੈ। ਅਕਸਰ ਕਿਹਾ ਜਾਂਦਾ ਹੈ ਕਿ ਸ਼ਹਿਦ ਜੋ ਹੈ ਸ਼ੂਗਰ ਨਾਲੋਂ ਮਿੱਠਾ ਹੈ ਤਾਂ ਕੈਲਰੀਜ ਵੀ ਬਹੁਤ ਜ਼ਿਆਦਾ ਹੋਣਗੀਆਂ, ਪਰ ਇਹ ਸਹੀ ਨਹੀਂ ਹੈ ਕਿਉਂਕਿ ਹਨੀ ਇਜ਼ ਅ ਨੈਚੁਰਲ ਸਵੀਟਨਰ। ਵੇਟ ਲੂਜ਼ ਕਰਨਾ ਚਾਹੁੰਦੇ ਹੋ ਤਾਂ ਖਾਲੀ ਪੇਟ ਮੋਰਨਿੰਗ ਵਿੱਚ 1 ਟੇਬਲ ਸਪੂਨ ਹਨੀ ਲੈ ਕੇ ਗਰਮ ਪਾਣੀ ਵਿੱਚ ਮਿਕਸ ਕਰਕੇ ਪੀਓ, ਫਾਇਦਾ ਮਿਲੇਗਾ। ਬੋਡੀ ਇਮਿਊਨਿਟੀ ਬੂਸਟਰ ਕਿਹਾ ਜਾਂਦਾ ਹੈ। ਜਦੋਂ ਲੱਗੇ ਤੁਸੀਂ ਬਹੁਤ ਲੋ ਫੀਲ ਕਰ ਰਹੇ ਹੋ ਕੰਮ ਕਰਦੇ ਹੋਏ, ਬਸ 1 ਗਲਾਸ ਪਾਣੀ ਵਿੱਚ ਹਨੀ ਮਿਲਾ ਕੇ ਪੀਓ, ਤੁਰੰਤ ਅਸਰ ਕਰੇਗਾ। ਡੈਂਡਰਫ ਹੈ ਜੇ ਤਾਂ 2 ਟੇਬਲ ਸਪੂਨ ਸ਼ਹਿਦ ਵਿੱਚ 2 ਟੇਬਲ ਸਪੂਨ ਵੈਜੀਟੇਬਲ ਓਇਲ ਮਿਲਾ ਕੇ ਇਸ ਨੂੰ 15 ਮਿੰਟ ਲਗਾ ਕੇ ਰੱਖੋ ਵਾਲਾਂ 'ਤੇ, ਦੈਨ ਵਾਸ਼ ਕਰ ਲਓ। ਸ਼ਹਿਦ ਵਿੱਚ ਐਂਟੀਬੈਕਟੀਰੀਅਲ, ਐਂਟੀਫੰਗਲ ਅਤੇ ਐਂਟੀਆਕਸੀਡੈਂਟ ਪ੍ਰੋਪਰਟੀਜ਼ ਹੁੰਦੀਆਂ ਨੇ ਜੋ ਬੋਡੀ ਵਿੱਚ ਜੇ ਪੇਨ ਹੈ ਜਾਂ ਕੋਈ ਜ਼ਖਮ ਹੈ ਤਾਂ ਫਾਇਦਾ ਕਰਦਾ ਲਗਾਉਣ 'ਤੇ। ਰਾਤ ਨੂੰ ਨੀਂਦ ਨਹੀਂ ਆਉਂਦੀ ਤਾਂ ਗਰਮ ਦੁੱਧ ਪੀ ਕੇ ਸੋਣਾ ਚਾਹੀਦਾ ਹੈ, ਪਰ ਕਰਨਾ ਕੀ ਹੈ, ਉਸ ਵਿੱਚ ਸ਼ਹਿਦ ਮਿਲਾ ਕੇ ਪੀਣਾ, ਜਾਦੂ ਵਰਗਾ ਕੰਮ ਕਰੇਗਾ। ਮਾਊਥ ਵਾਸ਼ ਦਾ ਕੰਮ ਵੀ ਕਰਦਾ ਹੈ। ਥੋੜ੍ਹਾ ਸ਼ਹਿਦ ਲੈ ਕੇ ਪਾਣੀ ਵਿੱਚ ਮਿਲਾ ਲਵੋ। ਜੇ ਮਸੂੜਿਆਂ ਵਿੱਚ ਪੇਨ ਹੈ ਤਾਂ ਡਾਇਰੈਕਟ ਸ਼ਹਿਦ ਨਾਲ ਮਸਾਜ ਕਰੋ, ਆਰਾਮ ਮਿਲੇਗਾ। ਕੰਸਨਟ੍ਰੇਸ਼ਨ ਪਾਵਰ ਅਤੇ ਮੈਮਰੀ ਪਾਵਰ ਨੂੰ ਬੂਸਟ ਅਪ ਕਰਦਾ ਹੈ। ਜੇ ਚਾਹੁੰਦੇ ਹੋ ਕਿ ਓਲਡ ਏਜ ਤੱਕ ਕੋਈ ਐਵੇਂ ਦੀ ਪ੍ਰੋਬਲਮ ਨਾ ਰਹੇ ਤਾਂ ਅੱਜ ਹੀ ਸ਼ਹਿਦ ਨੂੰ ਆਪਣੀ ਡਾਇਟ ਵਿੱਚ ਲੈਣਾ ਸ਼ੁਰੂ ਕਰੋ।